ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾਵਾਂਗੇ ਖਸਤਾ ਕ੍ਰਿਸਪੀ ਤੇ ਬਹੁਤ ਹੀ ਜ਼ਿਆਦਾ ਟੇਸਟੀ ਸਮੋਸੇ। ਬਹੁਤ ਹੀ ਜ਼ਿਆਦਾ ਆਸਾਨ ਰੈਸਪੀ ਆ, ਕਿਸੇ ਵੀ ਦਿਨ ਤਿਉਹਾਰ ਤੇ ਤੁਸੀਂ ਘਰ ਦੇ ਵਿੱਚ ਬੜੀ ਆਸਾਨੀ ਦੇ ਨਾਲ ਬਣਾ ਕੇ ਤਿਆਰ ਕਰ ਸਕਦੇ ਹੋ। ਸਮੋਸੇ ਬਹੁਤ ਹੀ ਜ਼ਿਆਦਾ ਵਧੀਆ ਬਣਦੇ ਆ ਘਰ ਦੇ ਵਿੱਚ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰਦੇ ਹੋ, ਸ਼ੇਅਰ ਕਰਦੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਚਲੋ ਫਿਰ ਦੇਖਦੇ ਆ ਕਿਵੇਂ ਬਣਦੇ ਆ ਖਸਤਾ ਕ੍ਰਿਸਪੀ ਤੇ ਟੇਸਟੀ ਸਮੋਸੇ। ਸਮੋਸੇ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਮੈਂ 1 ਕੌਲੀ ਮੈਦਾ ਲਿਆ ਆ। ਮੈਦੇ ਨੂੰ ਚੰਗੇ ਤਰੀਕੇ ਨਾਲ ਛਾਣ ਕੇ ਫਿਰ ਇਸਤੇਮਾਲ ਕਰਨਾ ਆ। 1/4 ਕੌਲੀ ਲਿਆ ਰਿਫਾਇੰਡ ਆਇਲ, ਤੁਸੀਂ ਇਹਦੀ ਥਾਂ ਤੇ ਘਿਓ ਵੀ ਇਸਤੇਮਾਲ ਕਰ ਸਕਦੇ ਹੋ। ਨਮਕ ਪਾਵਾਂਗੇ ਸਵਾਦ ਦੇ ਹਿਸਾਬ ਨਾਲ, 1/2 ਚਮਚ ਲਈ ਆ ਅਜਵਾਇਣ। ਸਟਫਿੰਗ ਦੇ ਲਈ ਮੈਂ 5 ਉਬਲੇ ਹੋਏ ਆਲੂ ਲਏ ਆ। ਪਨੀਰ ਪਾਵਾਂਗੇ ਬਰੀਕ ਕੱਟਿਆ ਹੋਇਆ, 1 ਛੋਟੇ ਸਾਈਜ਼ ਦਾ ਪਿਆਜ ਬਰੀਕ ਕੱਟਿਆ ਹੋਇਆ। ਮਿਰਚ ਪਾਵਾਂਗੇ ਸਵਾਦ ਦੇ ਹਿਸਾਬ ਨਾਲ, ਬਰੀਕ ਕੱਟਿਆ ਹੋਇਆ ਹਰਾ ਧਨੀਆ। 1/4 ਚਮਚ ਭੁੰਨਿਆ ਹੋਇਆ ਜੀਰਾ, ਇਹਨੂੰ ਮੈਂ ਤਵੇ ਦੇ ਉੱਪਰ ਜੀਰੇ ਨੂੰ ਥੋੜਾ ਜਿਹਾ ਭੁੰਨ ਕੇ ਤੇ ਇਹਨੂੰ ਮਿਕਸੀ ਦੇ ਵਿੱਚ ਪੀਸ ਲਿਆ ਆ। 1 ਚਮਚ ਲਵਾਂਗੇ ਸਾਬਤ ਧਨੀਆ, ਇਹਨੂੰ ਮੈਂ ਹਲਕਾ ਜਿਹਾ ਕਰਸ਼ ਕਰ ਲਿਆ ਆ। ਹੁਣ ਅਸੀਂ ਸਭ ਤੋਂ ਪਹਿਲਾਂ ਡੋ ਬਣਾ ਕੇ ਤਿਆਰ ਕਰਾਂਗੇ। ਡੋ ਬਣਾਉਣ ਦੇ ਲਈ ਮੈਂ ਵੱਡਾ ਬਰਤਨ ਲੈ ਲਿਆ ਆ। ਇਹਦੇ ਵਿੱਚ ਆਪਾਂ ਪਾ ਦਾਂਗੇ 1 ਕੌਲੀ ਮੈਦਾ, ਅਜਵਾਇਣ ਪਾ ਦਾਂਗੇ। ਅਜਵਾਇਣ ਨੂੰ ਹੱਥ ਦੇ ਉੱਪਰ ਆਪਾਂ ਥੋੜੀ ਜਿਹੀ ਕਰਸ਼ ਕਰਕੇ ਪਾਵਾਂਗੇ। ਏਦਾਂ ਕਰਨ ਦੇ ਨਾਲ ਇਹਦਾ ਟੇਸਟ ਜਿਹੜਾ ਜ਼ਿਆਦਾ ਵਧੀਆ ਆਉਂਦਾ ਹੈ। ਥੋੜਾ ਜਿਹਾ ਆਪਾਂ ਨਮਕ ਪਾ ਦਾਂਗੇ, ਮਿਲਾ ਦਾਂਗੇ ਹੱਥ ਦੇ ਨਾਲ ਚੰਗੇ ਤਰੀਕੇ ਨਾਲ। ਨਮਕ ਨੂੰ ਤੇ ਅਜਵਾਇਣ ਨੂੰ ਮੈਂ ਚੰਗੇ ਤਰੀਕੇ ਨਾਲ ਮਿਕਸ ਕਰ ਦਿੱਤਾ ਹੈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਰਿਫਾਇੰਡ ਆਇਲ, ਚੰਗੇ ਤਰੀਕੇ ਨਾਲ ਮਿਕਸ ਕਰ ਦਾਂਗੇ। ਇਸ ਤਰੀਕੇ ਨਾਲ ਆਪਾਂ ਰੱਬ ਕਰਕੇ ਮਿਕਸ ਕਰਨਾ ਹੈ ਤਾਂ ਕਿ ਮੈਦੇ ਦੇ ਰੇਸ਼ੇ ਰੇਸ਼ੇ ਦੇ ਵਿੱਚ ਜਿਹੜਾ ਆਇਲ ਆ ਉਹ ਮਿਕਸ ਹੋ ਜਾਵੇ। ਆਇਲ ਪਾਉਣ ਦੇ ਨਾਲ ਕੀ ਹੁੰਦਾ ਹੈ ਕਿ ਜਿਹੜੇ ਸਮੋਸੇ ਆ ਬਹੁਤ ਹੀ ਜ਼ਿਆਦਾ ਖਸਤਾ ਬਣ ਕੇ ਤਿਆਰ ਹੁੰਦੇ ਆ, ਕ੍ਰਿਸਪੀ ਬਣਦੇ ਆ, ਜ਼ਿਆਦਾ ਟਾਈਮ ਤੱਕ ਕ੍ਰਿਸਪੀ ਰਹਿੰਦੇ ਆ ਸਮੋਸੇ। ਦੇਖੋ ਚੰਗੇ ਤਰੀਕੇ ਨਾਲ ਮਿਕਸ ਕਰ ਦਾਂਗੇ। ਆਇਲ ਨੂੰ ਮੈਂ ਚੰਗੇ ਤਰੀਕੇ ਨਾਲ ਮੈਦੇ ਦੇ ਨਾਲ ਮਿਕਸ ਕਰ ਦਿੱਤਾ ਆ। ਹੁਣ ਆਪਾਂ ਇਹਦੀ ਇਸ ਤਰੀਕੇ ਨਾਲ ਮੁੱਠੀ ਬਣਾ ਕੇ ਦੇਖਾਂਗੇ। ਦੇਖੋ ਇਹਦੀ ਮੁੱਠੀ ਬਣਦੀ ਪਈ ਆ, ਇਹਦਾ ਮਤਲਬ ਆਪਾਂ ਜਿਹੜੀ ਤੇਲ ਦੀ ਮਾਤਰਾ ਹੈ ਉਹ ਬਿਲਕੁਲ ਪਰਫੈਕਟ ਪਾਈ ਆ। ਹੁਣ ਆਪਾਂ ਇਹਦੇ ਵਿੱਚ ਬਿਲਕੁਲ ਥੋੜਾ ਥੋੜਾ ਪਾਣੀ ਪਾ ਕੇ ਡੋ ਬਣਾਵਾਂਗੇ। ਡੋ ਜਿਹੜਾ ਆਪਾਂ ਬਿਲਕੁਲ ਹਾਰਡ ਗੁੰਨਣਾ ਹੈ, ਸੋਫਟ ਨਹੀਂ ਹੋਣਾ ਚਾਹੀਦਾ, ਤਾਂ ਹੀ ਜਿਹੜੇ ਸਮੋਸੇ ਆ ਉਹ ਕ੍ਰਿਸਪੀ ਬਣੂਗੇ। ਬਿਲਕੁਲ ਥੋੜਾ ਥੋੜਾ ਪਾਣੀ ਪਾ ਕੇ ਆਪਾਂ ਗੁੰਨਾਂਗੇ। ਮੈਦੇ ਨੂੰ ਮੈਂ ਗੁੰਨ ਕੇ ਤਿਆਰ ਕਰ ਲਿਆ ਹੈ, ਤੁਸੀਂ ਦੇਖ ਸਕਦੇ ਹੋ। ਇਸ ਤਰੀਕੇ ਨਾਲ ਇਹਨੂੰ ਹਾਰਡ ਗੁੰਨਣਾ ਹੈ ਆਪਾਂ, ਸੋਫਟ ਬਿਲਕੁਲ ਵੀ ਨਹੀਂ ਗੁੰਨਣਾ ਹੈਗਾ। ਹੁਣ ਆਪਾਂ ਕੀ ਕਰਾਂਗੇ, ਹੱਥ ਨੂੰ ਆਪਾਂ ਥੋੜਾ ਜਿਹਾ ਇਸ ਤਰੀਕੇ ਨਾਲ ਤੇਲ ਲਗਾ ਕੇ ਚਿਕਨਾ ਕਰ ਦਾਂਗੇ ਇਹਨੂੰ ਉੱਪਰੋਂ ਦੀ, ਇਸ ਤਰੀਕੇ ਦੇ ਨਾਲ। ਤੇ ਹੁਣ ਆਪਾਂ ਡੋ ਨੂੰ ਢੱਕ ਕੇ 15 ਤੋਂ 20 ਮਿੰਟ ਲਈ ਰੈਸਟ ਲਈ ਛੱਡ ਦਾਂਗੇ ਤਾਂ ਕਿ ਡੋ ਜਿਹੜਾ ਚੰਗੇ ਤਰੀਕੇ ਨਾਲ ਸੈੱਟ ਹੋ ਸਕੇ ਜਦੋਂ ਤੱਕ ਆਪਾਂ ਸਟਫਿੰਗ ਬਣਾ ਕੇ ਤਿਆਰ ਕਰਦੇ ਹਾਂ। ਸਟਫਿੰਗ ਬਣਾਉਣ ਦੇ ਲਈ ਇਹ ਮੈਂ ਵੱਡੇ ਬਰਤਨ ਦੇ ਵਿੱਚ ਆਲੂਆਂ ਜਿਹੜਾ ਕੱਢ ਲਿਆ ਆ, ਹੁਣ ਆਪਾਂ ਇਹਨਾਂ ਨੂੰ ਇਸ ਤਰੀਕੇ ਨਾਲ ਮੋਟਾ ਮੋਟਾ ਕਰਸ਼ ਸੋਰੀ ਮੈਸ਼ ਕਰ ਲਾਂਗੇ। ਜ਼ਿਆਦਾ ਨਹੀਂ ਆਪਾਂ ਇਹਨਾਂ ਨੂੰ ਮੈਸ਼ ਕਰਨਾ ਹੈਗਾ, ਇਹਦੇ ਮੋਟੇ ਮੋਟੇ ਟੁਕੜੇ ਜਿਹੜੇ ਇਸ ਤਰੀਕੇ ਨਾਲ ਰਹਿਣੇ ਚਾਹੀਦੇ ਆ। ਦੇਖੋ ਆਲੂਆਂ ਨੂੰ ਮੈਂ ਇਸ ਤਰੀਕੇ ਨਾਲ ਮੋਟਾ ਮੋਟਾ ਮੈਸ਼ ਕਰ ਲਿਆ ਆ। ਇਸ ਤਰੀਕੇ ਨਾਲ ਇਹਦੇ ਵਿੱਚ ਮੋਟੇ ਟੁਕੜੇ ਜਿਹੜੇ ਰਹਿਣੇ ਚਾਹੀਦੇ ਆ ਤਾਂ ਹੀ ਜਿਹੜੇ ਸਮੋਸੇ ਖਾਣ ਦੇ ਵਿੱਚ ਵਧੀਆ ਲੱਗਦੇ ਆ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਪਿਆਜ਼। ਦੇਖੋ ਜੇ ਤੁਸੀਂ ਪਿਆਜ਼ ਨਹੀਂ ਖਾਂਦੇ ਤਾਂ ਤੁਸੀਂ ਸਕਿਪ ਵੀ ਕਰ ਸਕਦੇ ਹੋ। ਹਰੀ ਮਿਰਚ ਪਾ ਦਾਂਗੇ, ਤੁਸੀਂ ਸਵਾਦ ਦੇ ਹਿਸਾਬ ਨਾਲ ਪਾਣੀ। ਨਮਕ ਪਾ ਦਾਂਗੇ ਸਵਾਦ ਦੇ ਹਿਸਾਬ ਨਾਲ, 1/4 ਚਮਚ ਜੀਰਾ ਪਾਊਡਰ, 1 ਚਮਚ ਸਾਬਤ ਧਨੀਆ, ਇਹਦੇ ਨਾਲ ਟੇਸਟ ਬਹੁਤ ਹੀ ਵਧੀਆ ਆਉਂਦਾ ਹੈ। ਹਰਾ ਧਨੀਆ ਪਾ ਦਾਂਗੇ, ਮਿਕਸ ਕਰ ਦਾਂਗੇ ਪਹਿਲਾਂ ਇਹਨਾਂ ਨੂੰ ਚੰਗੇ ਤਰੀਕੇ ਦੇ ਨਾਲ। ਸਾਰੀਆਂ ਚੀਜ਼ਾਂ ਨੂੰ ਮੈਂ ਚੰਗੇ ਤਰੀਕੇ ਨਾਲ ਮਿਕਸ ਕਰ ਦਿੱਤਾ ਆ। ਹੁਣ ਆਪਾਂ ਲਾਸਟ ਤੇ ਇਹਦੇ ਵਿੱਚ ਪਾ ਦਾਂਗੇ ਪਨੀਰ। ਪਨੀਰ ਨੂੰ ਆਪਾਂ ਮੈਸ਼ ਨਹੀਂ ਕਰਨਾ ਹੈਗਾ, ਇਹਨੂੰ ਸਿਰਫ ਆਪਾਂ ਆਲੂਆਂ ਦੇ ਨਾਲ ਮਿਕਸ ਕਰਨਾ ਆ। ਇਹ ਜਿਹੜੇ ਪੀਸ ਆ ਇਹ ਕ੍ਰਸ਼ ਸੋਰੀ ਮੈਸ਼ ਨਹੀਂ ਹੋਣੇ ਚਾਹੀਦੇ। ਦੇਖੋ ਇਸ ਤਰੀਕੇ ਨਾਲ ਮੈਸ਼ ਕਰ ਦਾਂਗੇ। ਤੁਸੀਂ ਪਨੀਰ ਦੀ ਥਾਂ ਤੇ ਮਟਰ ਵੀ ਪਾ ਸਕਦੇ ਹੋ, ਜਾਂ ਬਿਨਾਂ ਮਟਰ ਦੇ ਜਾਂ ਬਿਨਾਂ ਪਨੀਰ ਦੇ ਵੀ ਕੱਲੀ ਆਲੂ ਦੀ ਸਟਫਿੰਗ ਵੀ ਬਣਾ ਸਕਦੇ ਹੋ। ਏਦਾਂ ਖਾਣ ਦੇ ਵਿੱਚ ਵੀ ਸਮੋਸੇ ਬਹੁਤ ਵਧੀਆ ਲੱਗਦੇ ਆ। ਦੇਖੋ ਪਨੀਰ ਨੂੰ ਵੀ ਮੈਂ ਚੰਗੇ ਤਰੀਕੇ ਨਾਲ ਮਿਕਸ ਕਰ ਦਿੱਤਾ ਹੈ, ਇਹਨੂੰ ਆਪਾਂ ਸਾਈਡ ਤੇ ਰੱਖਾਂਗੇ ਤੇ ਹੁਣ ਆਪਾਂ ਸਮੋਸੇ ਬਣਾਉਣੇ ਸਟਾਰਟ ਕਰਦੇ ਹਾਂ। ਡੋ ਨੂੰ ਰੱਖੇ ਹੋਏ 20 ਮਿੰਟ ਹੋ ਗਏ ਆ, ਚੈੱਕ ਕਰ ਲੈਂਦੇ ਹਾਂ।
डो जिहड़ा चंगे तरीके नाल सैट हो गया है, ये मैं लिया है सुका मैदा। समोसे नूं सील करन दे लई ये मैं थोड़ा जिहा पानी लिया है। हुण आपां की करांगे, बिल्कुल छोटे छोटे समोसे बनाने। आपां इस तरीके नाल आपां थोड़ा जिहा डो लवांगे, इहनूं हथ दे विच आपां चंगे तरीके नाल राउंड कर लैणा, जिवें पेड़ा बनांदे आ। आटा जिहड़ा सख्त है, इस तरीके नाल इहदे विच थोड़े थोड़े क्रैक्स जिहड़े तां आउणे ही आ। देखो इस तरीके नाल बना के सुके मैदे दे विच इस तरीके नाल थोड़े जिहे डस्ट करके इहनूं आपां बेल लैणा। जिवें असीं रोटी बेलदे हां बिलकुल उन्ना ही मोटा रखना आपां इहनूं। इस तरीके नाल मैं डो नूं बेल लिया है, तुसीं देख सकदे हो बिलकुल रोटी जिन्ना मोटा रखिया है मैं इहनूं। हुण आपां की करांगे, इहनूं आपां दो हिस्सेयां दे विच इस तरीके नाल डिवाइड कर देंगे। देखो जे तुसीं वड्डे समोसे बनाना चाहुंदे हो तां तुसीं इहनूं वड्डा बेल लैणा, इहनूं आपां इक नूं साइड ते रखांगे। इस तरीके दे नाल पानी जिहड़ा आपां लगा देना उपरली साइड जिधर आपां कट्टिया आ, ते हुण देखो इहनूं आपां इस तरीके नाल सेंटर दे विचों गब्बे में इस तरीके नाल फिंगर रख लईए, उपर स्टिक कर देना, इस तरीके चंगे तरीके नाल प्रेस कर देना तां कि जिहड़ा समोसा है फ्राई करदे टाइम खुले ना। हुण आपां इहदे विच स्टफिंग भर दांगे। ਵਿਚੋਂ ਦਬਾ ਦਾਂਗੇ ਥੋੜੀ ਜਿਹੀ ਸਟਫਿੰਗ, ਉੱਪਰਲਾ ਹਿੱਸਾ ਥੋੜਾ ਜਿਹਾ ਆਪਾਂ ਖਾਲੀ ਰੱਖਾਂਗੇ। ਉੱਪਰ ਵੀ ਇਸ ਤਰੀਕੇ ਨਾਲ ਪਾਣੀ ਲਗਾ ਦੇਣਾ, ਤੇ ਹੁਣ ਆਪਾਂ ਇਹਨੂੰ ਸਮੋਸੇ ਨੂੰ ਇਸ ਤਰੀਕੇ ਨਾਲ ਜੋੜ ਦਾਂਗੇ। ਇਸ ਤਰੀਕੇ ਨਾਲ ਮੈਂ ਛੋਟੇ ਛੋਟੇ ਸਮੋਸੇ ਜਿਹੜੇ ਬਣਾਉਣ ਲੱਗੀ ਹਾਂ, ਇੱਕ ਮੈਂ ਤੁਹਾਨੂੰ ਹੋਰ ਬਣਾ ਕੇ ਦਿਖਾਉਣੀ ਹੈ। ਦੂਜਾ ਪੀਸ ਲਵਾਂਗੇ ਆਪਾਂ ਡੋ ਦਾ, ਉੱਪਰ ਪਾਣੀ ਲਗਾ ਦਾਂਗੇ। ਚੰਗੇ ਤਰੀਕੇ ਨਾਲ ਸਟਿੱਕ ਕਰ ਦਾਂਗੇ, ਇਸ ਤਰੀਕੇ ਪ੍ਰੈਸ ਕਰ ਦੇਣਾ ਹੈ। ਸਟਫਿੰਗ ਤੁਸੀਂ ਆਪਣੇ ਹਿਸਾਬ ਦੇ ਨਾਲ ਘੱਟ ਵੱਧ ਜਿੰਨੀ ਤੁਹਾਨੂੰ ਪਸੰਦ ਆ ਉਨੀ ਭਰ ਲੈਣੀ ਹੈ। ਪ੍ਰੈਸ ਕਰ ਦਾਂਗੇ ਉੱਪਰਲੀ ਸਾਈਡ, ਜੇ ਇਹ ਵਾਲੀ ਥੋੜੀ ਖਾਲੀ ਰੱਖਣੀ ਹੈ। ਪਾਣੀ ਲਗਾ ਦਾਂਗੇ ਉੱਪਰ ਬਿਲਕੁਲ ਥੋੜਾ ਥੋੜਾ, ਤੇ ਇਸ ਤਰੀਕੇ ਨਾਲ ਜੋੜ ਦਾਂਗੇ। ਦੇਖੋ ਇਸ ਤਰੀਕੇ ਨਾਲ ਮੈਂ ਦੋ ਸਮੋਸੇ ਬਣਾ ਲਏ ਆ। ਇਸੇ ਤਰੀਕੇ ਨਾਲ ਆਪਾਂ ਬਾਕੀ ਦੇ ਸਮੋਸੇ ਵੀ ਜਿਹੜੇ ਬਣਾ ਕੇ ਤਿਆਰ ਕਰ ਲਾਂਗੇ। ਦੇਖੋ ਇਸ ਤਰ੍ਹਾਂ ਮੈਂ ਸਾਰੇ ਸਮੋਸੇ ਬਣਾ ਕੇ ਤਿਆਰ ਕਰ ਲਏ ਆ। ਮੈਂ ਇਸ ਤਰੀਕੇ ਨਾਲ ਛੋਟੇ ਛੋਟੇ ਸਮੋਸੇ ਬਣਾਏ ਆ, ਤੁਸੀਂ ਚਾਹੋ ਤਾਂ ਇਹਨਾਂ ਨੂੰ ਵੱਡੇ ਸਾਈਜ਼ ਦੇ ਵੀ ਬਣਾ ਸਕਦੇ ਹੋ। ਹੁਣ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ। ਸਮੋਸਿਆਂ ਨੂੰ ਫਰਾਈ ਕਰਨ ਦੇ ਲਈ ਇਹ ਮੈਂ ਤੇਲ ਗਰਮ ਕੀਤਾ ਹੈ, ਗੈਸ ਦੀ ਫਲੇਮ ਮੀਡੀਅਮ ਰੱਖੀ ਆ, ਤੇ ਤੇਲ ਵੀ ਜਿਹੜਾ ਮੀਡੀਅਮ ਗਰਮ ਆ। ਮੀਡੀਅਮ ਗਰਮ ਤੇਲ ਦੇ ਉੱਪਰ ਆਪਾਂ ਸਮੋਸੇ ਜਿਹੜੇ ਆ ਫਰਾਈ ਕਰਨੇ ਆ। ਇਸ ਤਰੀਕੇ ਨਾਲ ਆਪਾਂ ਸਮੋਸੇ ਪਾ ਦਾਂਗੇ। ਫਰੈਂਡਸ ਮੈਂ ਆਟੇ ਦੇ ਸਮੋਸੇ ਵੀ ਬਣਾਏ ਹੋਏ ਆ। ਆਟੇ ਦੇ ਸਮੋਸੇ ਵੀ ਆਪਾਂ ਘਰ ਦੇ ਵਿੱਚ ਬੜੀ ਆਸਾਨੀ ਦੇ ਨਾਲ ਬਣਾ ਸਕਦੇ ਹਾਂ। ਉਹਨਾਂ ਦਾ ਲਿੰਕ ਵੀ ਜਿਹੜਾ ਮੈਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਦੇਖੋ ਇਸ ਤਰੀਕੇ ਨਾਲ ਮੈਂ ਸਮੋਸੇ ਕੜਾਹੀ ਦੇ ਵਿੱਚ ਪਾ ਦਿੱਤੇ ਆ। ਹੁਣ ਆਪਾਂ ਇਹਨਾਂ ਨੂੰ ਬਿਲਕੁਲ ਮੀਡੀਅਮ ਫਲੇਮ ਦੇ ਉੱਪਰ ਗੋਲਡਨ ਬਰਾਊਨ ਤੇ ਕ੍ਰਿਸਪ ਹੋਣ ਤੱਕ ਇਹਨਾਂ ਨੂੰ ਸਾਈਡ ਬਦਲ ਬਦਲ ਕੇ ਇਹਨਾਂ ਨੂੰ ਸੇਕ ਲਾਂਗੇ। ਸਮੋਸਿਆਂ ਨੂੰ ਫਰਾਈ ਹੁੰਦੇ ਹੋਏ 2 ਮਿੰਟ ਹੋ ਗਏ ਆ। ਆਪਾਂ ਇਸ ਤਰੀਕੇ ਨਾਲ ਸਾਈਡ ਚੇਂਜ ਕਰ ਦਾਂਗੇ ਤਾਂ ਕਿ ਚਾਰੋਂ ਸਾਈਡ ਤੋਂ ਇਕਸਾਰ ਸਿੱਕ ਸਕਣ। ਹੁਣ ਆਪਾਂ ਇਹਨਾਂ ਨੂੰ ਇਸੇ ਤਰੀਕੇ ਨਾਲ ਮੀਡੀਅਮ ਫਲੇਮ ਦੇ ਉੱਪਰ ਗੋਲਡਨ ਬਰਾਊਨ ਤੇ ਕ੍ਰਿਸਪ ਹੋਣ ਤੱਕ ਸੇਕ ਲਾਂਗੇ। ਸਮੋਸੇ ਫਰਾਈ ਹੋ ਗਏ ਆ, ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਕਲਰ ਆਇਆ, ਬਿਲਕੁਲ ਗੋਲਡਨ ਬਰਾਊਨ ਤੇ ਕ੍ਰਿਸਪ ਹੋ ਗਏ ਆ। ਹੁਣ ਆਪਾਂ ਇਹਨਾਂ ਨੂੰ ਕੱਟ ਲਾਂਗੇ। ਇਸੇ ਤਰੀਕੇ ਨਾਲ ਆਪਾਂ ਬਾਕੀ ਦੇ ਸਮੋਸੇ ਵੀ ਫਰਾਈ ਕਰਾਂਗੇ। ਗੈਸ ਦੀ ਫਲੇਮ ਦਾ ਖਾਸ ਧਿਆਨ ਰੱਖਣਾ ਹੈ, ਮੀਡੀਅਮ ਫਲੇਮ ਤੇ ਆਪਾਂ ਇਹਨਾਂ ਨੂੰ ਫਰਾਈ ਕਰਨਾ ਹੈ ਤਾਂ ਕਿ ਸਮੋਸੇ ਅੰਦਰ ਤੱਕ ਚੰਗੇ ਤਰੀਕੇ ਨਾਲ ਸਿੱਕ ਸਕਣ। ਦੂਜੇ ਬੈਚ ਦੇ ਸਮੋਸਿਆਂ ਨੂੰ ਵੀ ਆਪਾਂ ਮੀਡੀਅਮ ਫਲੇਮ ਦੇ ਉੱਪਰ ਇਸ ਤਰੀਕੇ ਨਾਲ ਲਗਾਤਾਰ ਹਿਲਾਉਂਦੇ ਹੋਏ ਗੋਲਡਨ ਬਰਾਊਨ ਤੇ ਕ੍ਰਿਸਪ ਹੋਣ ਤੱਕ ਫਰਾਈ ਕਰ ਲਾਂਗੇ। ਸਮੋਸਿਆਂ ਨੂੰ ਮੈਂ ਫਰਾਈ ਕਰ ਲਿਆ ਹੈ, ਹੁਣ ਆਪਾਂ ਇਹਨਾਂ ਦੀ ਪਲੇਟਿੰਗ ਕਰ ਲਾਂਗੇ। ਇਸ ਤਰੀਕੇ ਨਾਲ ਮੈਂ ਇੱਕ ਸਰਵਿੰਗ ਪਲੇਟ ਲੈ ਲਈ ਹੈ। ਫਰੈਂਡਸ ਸਮੋਸੇ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਏ ਆ, ਬਿਲਕੁਲ ਗੋਲਡਨ ਬਰਾਊਨ ਤੇ ਕ੍ਰਿਸਪ ਬਣੇ ਆ।
ਤੁਸੀਂ ਵੀ ਪੂਰੇ ਟਿਪਸ ਐਂਡ ਟ੍ਰਿਕਸ ਫੋਲੋ ਕਰਿਓ, ਤੁਹਾਡੇ ਸਮੋਸੇ ਵੀ ਬਿਲਕੁਲ ਖਸਤਾ ਤੇ ਕ੍ਰਿਸਪ ਬਣੂਗੇ। ਇਸ ਤਰੀਕੇ ਨਾਲ ਸਮੋਸਿਆਂ ਨੂੰ ਮੈਂ ਪਲੇਟ ਦੇ ਵਿੱਚ ਰੱਖ ਲਿਆ ਆ। ਸਮੋਸਿਆਂ ਨੂੰ ਤੁਸੀਂ ਕਿਸੇ ਵੀ ਸੌਸ ਦੇ ਨਾਲ, ਚਟਨੀ ਦੇ ਨਾਲ ਤੇ ਗਰਮਾ ਗਰਮ ਚਾਹ ਦੇ ਨਾਲ ਸਰਵ ਕਰ ਸਕਦੇ ਹੋ। ਚਾਹ ਦੇ ਨਾਲ ਬਹੁਤ ਹੀ ਜ਼ਿਆਦਾ ਵਧੀਆ ਲੱਗਦੇ ਆ ਸਮੋਸੇ। ਸੋ ਫਰੈਂਡ, ਤੁਸੀਂ ਵੀ ਇਸੇ ਤਰੀਕੇ ਨਾਲ ਬਣਾਇਓ ਤੇ ਖਾਇਓ। ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਰੈਸਪੀ ਕਿਹੋ ਜਿਹੀ ਲੱਗੀ। ਜੇਕਰ ਚੈਨਲ ਤੇ ਪਹਿਲੀ ਵਾਰੀ ਆਇਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਹੀ ਬੈਲ ਆਈਕਨ ਪ੍ਰੈਸ ਕਰਕੇ ਆਲ ਦੀ ਆਪਸ਼ਨ ਤੇ ਕਲਿੱਕ ਕਰਿਓ ਤਾਂ ਕਿ ਮੇਰੇ ਆਉਣ ਵਾਲੇ ਵੀਡੀਓ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕਣ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।